ਆ ਦੇਖ ਲੋ ਖਿੜਕੀ ਖੋਲਣ ਦੀ ਕੋਸ਼ਿਸ਼ ਕਰ ਰਿਹਾ ਵਾ ਮੈਂ ਖੋਲ ਦਿੰਦਾ ਵਾ ਸਾਰਿਆਂ ਨੂੰ ਹੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਚਲੋ ਜੀ ਅੰਗਦ ਨੂੰ ਬੁਖਾਰ ਆ ਜੀ 2 ਦਿਨ ਹੋ ਗਏ ਤੇ ਬੁਖਾਰ ਠੀਕ ਆ ਬੁਖਾਰ ਦਾ ਇੰਨਾ ਚੱਕਰ ਨਹੀਂ ਹੈਗਾ ਪਰ ਇਹ ਕੁਛ ਖਾ ਪੀ ਹੀ ਨਹੀਂ ਰਿਹਾ ਤੇ ਰਾਤ ਨੂੰ ਅਸੀਂ ਜਾਗਦੇ ਰਹਿੰਦੇ ਹੁਣ ਇਹਦੇ ਕਰਕੇ ਸਾਰੇ ਜਾਣੇ 18 ਘੰਟੇ ਬਾਅਦ ਸੁੱਤਾ ਹਾਂਜੀ ਪੂਰੇ ਕੱਲ 18 ਘੰਟੇ ਬਾਅਦ ਸੁੱਤਾ ਥੋੜੀ ਇਹਨੇ ਨੈਪ ਨੂਪ ਲਈ ਖੜ ਜਾ ਇੱਕ ਮਿੰਟ ਸ਼ਾਂਤੀ ਮੰਮੀ ਆਉਂਦੀ ਆ ਤੇ ਆਹ ਦੇਖੋ ਗਾਹ ਇੰਨਾ ਪਾਉਂਦਾ ਜਦ ਇਹਨੂੰ ਫਿਰ ਬਾਅਦ ਚ ਥੱਕ ਜਾਂਦਾ ਬੈਡ ਲਾਓ ਤੁਸੀਂ ਸੌਂਦਾ ਵੀ ਨਹੀਂ ਹੈਗਾ ਤੇ ਨਾ ਕੁਛ ਖਾ ਪੀ ਰਿਹਾ ਵਾ ਦਵਾਈ ਇਹਨੂੰ ਦਵਾਤੀ ਅਸੀਂ 2 ਡਿਫਰੈਂਟ ਡਾਕਟਰਾਂ ਤੋਂ ਅੱਜ ਤੀਜੇ ਕੋਲੇ ਚੱਲੇ ਆ ਅੱਜ ਤੀਜੇ ਕੋਲੇ ਚੱਲੇ ਆ ਖਾਂਦਾ ਨਹੀਂ ਜਮਾਈ ਕੁਛ ਖਾਦਾ ਨਹੀਂ ਹੈਗਾ ਇਹਨੇ ਕੁਛ ਚੱਕਰ ਇਹ ਆ ਇਹਨੂੰ ਇੰਨਾ ਕੌੜਾ ਲੱਗਦਾ ਰੋਟੀ ਨੂੰ ਦੇਖ ਕੇ ਤਾਂ ਪਰਾਂ ਭਗਾ ਭਗਾ ਮਾਰਦਾ ਫਰੂਟੀ ਦੇ ਕੇ ਦੇਖ ਲਿਆ ਮਿਲਕ ਕੇਕ ਸਾਰਾ ਕੁਛ ਡਿਫਰੈਂਟ ਡਿਫਰੈਂਟ ਇਹਨੂੰ ਦੇਖ ਕੇ ਦੇਖ ਲਿਆ ਜਿਹੜੀ ਇਹਦੀਆਂ ਪਸੰਦੀਦਾ ਚੀਜ਼ਾਂ ਹੁੰਦੀਆਂ ਨੇ ਇੱਥੇ ਤੱਕ ਕਿ ਉਹਨੇ ਦੁੱਧ ਵੀ ਨਹੀਂ ਪੀਂਦਾ ਹੈਗਾ ਨਹੀਂ ਦੁੱਧ ਨੂੰ ਕਦੇ ਨਾ ਨਹੀਂ ਕਰਦਾ ਸੀਗਾ ਆ ਜਾ ਸ਼ਰਨ ਅੱਗੇ ਬੈਠ ਜਾ ਮੈਂ ਹਾਂ ਬਹਿ ਜਾ ਮਰਜ਼ੀ ਹੈ ਤੇਰੀ ਜਿੱਥੇ ਤੂੰ ਕੰਫਰਟੇਬਲ ਆ ਚਲੋ ਅੱਗੇ ਬਹਿ ਜਾ ਕਿਹੜਾ ਬੱਚਾ ਰੋਂਦਾ ਸਾਨੂੰ ਘੰਟਾ ਹੋ ਗਿਆ ਇਹਨੂੰ ਅਸੀਂ ਅੰਦਰ ਸੀਗਾ ਅੰਕਾ ਤਾਂ ਬਾਲਾ ਆਊਟ ਆਫ ਕੰਟਰੋਲ ਹੋ ਗਿਆ ਸੀਗਾ ਤੇ ਹੁਣ ਅਸੀਂ ਇਹਨੂੰ ਬਾਹਰ ਲੈ ਕੇ ਆਏ ਆ ਸਾਡਾ ਨੰਬਰ 44ਵਾਂ ਟੋਕਨ ਮਿਲੇ ਵਾ ਸਾਨੂੰ ਬੱਚੇ ਕੋਲ ਫਰੂਟੀ ਸੀਗੀ ਪਰ ਇਹਨੇ ਪੀਣੀ ਤਾਂ ਨਹੀਂ ਹੈਗੀ ਉਦੋਂ ਪਹਿਲਾਂ ਵੀ ਇਹ ਜਿੱਦ ਕਰੀ ਹੋ ਜਾ ਰਿਹਾ ਵਾ ਉਹ ਉਦਾਂ ਠੀਕ ਆ ਬਸ ਕੁਝ ਖਾ ਪੀ ਨਹੀਂ ਰਿਹਾ ਹੈਗਾ ਹਾਂ ਇਹ ਤਾਂ ਕੱਦਾ ਖੋਲਦਾ ਹੈ ਹੁਣ ਇਹਨੂੰ ਵੀ ਪਤਾ ਗਾਣਾ ਕਿੱਥੋਂ ਲੱਗਣਾ ਦੇਖੀ ਇਹਨੂੰ ਪਤਾ ਤਾਂ ਹੱਥ ਨਹੀਂ ਪਹੁੰਚ ਰਿਹਾ ਜਦੋਂ ਇਹਨੇ ਦੱਬਤਾ ਇਧਰੋਂ ਸਟਾਪ ਆ ਪਹੁੰਚ ਗਏ ਜੀ ਆਪਾਂ ਘਰੇ ਅੱਜ ਤਾਂ ਤੜਕੇ ਦੇ ਗਏ ਤਾਂ ਹੀ ਲੱਗ ਰਿਹਾ ਸੀ ਜਿਵੇਂ ਕੈਨੇਡਾ 'ਚ ਫਿਰਦੇ ਹਾਂ ਉੱਥੇ ਜਿਵੇਂ ਜਦੋਂ ਬੰਦਾ ਬਿਮਾਰ ਹੁੰਦਾ ਇੰਨਾ ਟਾਈਮ ਲੱਗ ਜਾਂਦਾ ਇਹ ਡਾਕਟਰ ਦੇ ਸੀਗਾ ਮਤਲਬ ਬਹੁਤ ਭੀੜ ਸੀਗੀ ਸਾਨੂੰ ਪਤਾ ਨਹੀਂ ਸੀਗਾ ਲੋਕ ਕੀ ਕਰਦੇ ਸੀਗੇ ਪਹਿਲਾਂ ਨੰਬਰ ਲਵਾ ਜਾਂਦੇ ਸੀਗੇ ਬਾਅਦ ਦੇ ਵਿੱਚ ਜਿਹੜਾ ਅਸਲ ਦੇ ਵਿੱਚ ਬੱਚਾ ਬਿਮਾਰ ਹੁੰਦਾ ਸੀ ਉਹਨੂੰ ਲੈ ਕੇ ਆਉਂਦੇ ਸਿੱਧਾ ਲੈ ਕੇ ਚਲੇ ਗਏ ਉੱਥੇ ਸਾਨੂੰ 3 ਘੰਟੇ ਵੇਟ ਕਰਨੀ ਪਈ 3 ਕੁ ਘੰਟੇ ਤਾਂ ਲੱਗ ਗਏ ਆਪਾਂ ਨੂੰ ਸ਼ਰਨ ਹਨਾ ਹਾਂਜੀ 3 ਤੋਂ ਵੀ ਵੱਧ ਹੀ ਲੱਗ ਗਏ ਤੇ ਉਹ ਕਹਿੰਦਾ ਵੀ ਅੰਗਦ ਨੂੰ ਵਾਇਰਲ ਇਨਫੈਕਸ਼ਨ ਆ ਉਹਦੇ ਕਰਕੇ ਇਹਦਾ ਗਲਾ ਖਰਾਬ ਆ ਉੱਧਰ ਡੈਡੀ ਨੇ ਗੇਟ ਖੋਲਿਆ ਡਾਕਟਰ ਬਹੁਤ ਵਧੀਆ ਸੀਗਾ ਜੀ ਉਹਨੇ ਬੜੇ ਧਿਆਨ ਨਾਲ ਚੈੱਕ ਕੀਤਾ ਉਹਨੇ ਅੰਗਦ ਦਾ ਮੂੰਹ ਮਾ ਖੋਲ ਕੇ ਦੇਖਿਆ ਅਸਲ ਦੇ ਵਿੱਚ ਇਹਦੇ ਮੂੰਹ ਦੇ ਵਿੱਚ ਛਾਲੇ ਨੇ ਇਸ ਕਰਕੇ ਕੁਛ ਖਾ ਨਹੀਂ ਰਿਹਾ ਮੈਂ ਕਿਹਾ ਕੁਛ ਖਿਲਾਉਣ ਪਿਲਾਉਣ ਨਾਲ ਹੋ ਗਿਆ ਜਾਂ ਕਿੱਦਾਂ ਹੋ ਗਿਆ ਉਹ ਕਹਿੰਦਾ ਨਹੀਂ ਵਾਇਰਲ ਇਨਫੈਕਸ਼ਨ ਚੱਲ ਰਹੀ ਆ ਬੱਚਿਆਂ ਨੂੰ ਕਿਤੋਂ ਵੀ ਹੋ ਜਾਂਦੀ ਆ ਫਿਰ ਡਾਕਟਰ ਸਾਹਿਬ ਨੇ ਮੈਡੀਸਨ ਵਗੈਰਾ ਲਿਖਤੀ ਆਪਾਂ ਉਹ ਵਾਲੀਆਂ ਸਾਰੀ ਚੀਜ਼ਾਂ ਲੈ ਆਏ ਮੇਨ ਪ੍ਰੋਬਲਮ ਇਹ ਸੀ ਵੀ ਅੰਗਦ ਕੱਲ ਦਾ ਕੁਛ ਵੀ ਨਹੀਂ ਖਾ ਪੀ ਰਿਹਾ ਹੈਗਾ ਪਾਣੀ ਧੱਕੇ ਨਾਲ ਬਹੁਤ ਧੱਕੇ ਨਾਲ ਪਿਲਾਉਣਾ ਪੈਂਦਾ ਕਿਉਂਕਿ ਉਹਦਾ ਗਰਦਨ ਆ ਗਲਾ ਇੰਨਾ ਜ਼ਿਆਦਾ ਉਹਦਾ ਖਰਾਬ ਆ ਮਤਲਬ ਕਿ ਉਹਨੂੰ ਤਕਲੀਫ ਹੁੰਦੀ ਆ ਈਵਨ ਕਿ ਦੁੱਧ ਵੀ ਨਹੀਂ ਪੀ ਰਿਹਾ ਹੈਗਾ ਉਹਦੇ ਕਰਕੇ ਸਾਨੂੰ ਟੈਨਸ਼ਨ ਸੀਗਾ ਉਹਦਾ ਜਿਹੜਾ ਫੀਵਰ ਸੀਗਾ ਉਹ ਤਾਂ ਜਦੀ ਮਤਲਬ ਆਪਣੇ ਕੋਲ ਟੈਰੇਨੋਲ ਵਗੈਰਾ ਹੈਗੀ ਆ ਪੈਰਾਸੀਟਾਮੋਲ ਹੈਗੀ ਆ ਬੱਚਿਆਂ ਵਾਲੀ ਹੈ ਉਹਦੇ ਨਾਲ ਤਾਂ ਫੀਵਰ ਤਾਂ ਕੰਟਰੋਲ ਹੋ ਗਿਆ ਸੀਗਾ ਮੇਨ ਪ੍ਰੋਬਲਮ ਸੀ ਉਹ ਖਾ ਹੀ ਨਹੀਂ ਰਿਹਾ ਕੱਲ੍ਹ ਦਾ ਅਤੇ ਲਗਾਤਾਰ 16 ਘੰਟੇ ਜਾਗ ਗਿਆ ਖਾਧਾ ਕੁਛ ਵੀ ਨਹੀਂ ਹੈਗਾ ਉਹਦੇ ਕਰਕੇ ਬੱਚੇ ਦਾ ਜਿਹਨੂੰ ਯੂਰੀਨ ਪਾਸ ਨਹੀਂ ਹੁੰਦਾ ਹੈਗਾ ਸੋ ਇਸ ਕਰਕੇ 2 ਦਿਨਾਂ ਦੇ ਵਿੱਚ ਜੀ ਅੱਜ ਆਪਾਂ ਤੀਜੇ ਡਾਕਟਰ ਕੋਲੇ ਗਏ ਹਾਂ ਪਹਿਲੇ ਆ 2 ਨੇ ਬੁਖਾਰ ਕਾਬੂ ਕਰਤਾ ਹੁਣ ਹੋਪਫੁਲੀ ਆਹ ਗਲੇ ਵਾਲਾ ਕੰਮ ਇਹ ਕਾਬੂ ਹੋ ਜੂ ਉਹਨਾਂ ਨੇ ਇੱਕ ਕਰੀਮ ਜੀ ਦਿੱਤੀ ਹੈ ਜਿਹੜੇ ਉਹ ਕਹਿੰਦੇ ਮੂੰਹ ਦੇ ਉੱਤੇ ਲਾ ਦਿਓ ਸੁੰਨ ਕਰ ਦਿੰਦਾ ਵਾ ਤਾਂ ਬੱਚਾ ਮਾੜਾ ਮੋਟਾ ਖਾ ਲੈਂਦਾ ਇੱਕ ਉਹਨਾਂ ਨੇ એનર્ਜੀ ਡਰਿੰਕ ਦਿੱਤਾ ਵਾ ਜਿਹਦੇ ਨਾਲ ਲੈ ਕੇ ਨੇ ਹੁਣ ਇੱਕ ਦਿਨ ਆਲਰੇਡੀ ਖਾਦਾ ਨਹੀਂ ਹੈਗਾ ਹਨਾ ਉਹਦੇ ਸਾਰਾ ਕੁਝ ਪੂਰਾ ਹੋ ਜੂਗਾ ਇਲੈਕਟ੍ਰੋਲਾਈਟਸ ਵਗੈਰਾ ਹੈਗੇ ਆ ਉਹਦੇ ਵਿੱਚ ਤੇ ਉਸ ਤੋਂ ਇਲਾਵਾ ਇੱਕ ਉਹਨਾਂ ਨੇ ਮੈਡੀਸਨ ਦਿੱਤੀ ਆ 1 ਟਾਈਮ ਹੀ ਦੇਣੀ ਆ ਬਾਕੀ ਆਪਾਂ ਕੱਲ ਨੂੰ ਅੰਗਦ ਨੂੰ ਦਿਖਾ ਕੇ ਆਵਾਂਗੇ ਦੁਬਾਰਾ ਹੋਪਫੁਲੀ ਸਾਰਾ ਕੁਝ ਠੀਕ ਹੋ ਜਾਵੇ ਤੇ ਲੋਡ ਨਾ ਪਵੇ ਉੱਥੇ ਇੰਨਾ ਔਖਾ ਹੋਇਆ ਇਹ ਫਿਰ ਥੱਕ ਗਿਆ ਹੁਣ ਜਮੇ ਹੀ ਜਦੋਂ ਆਪਾਂ ਘਰ ਦੇ ਵਿੱਚ ਐਂਟਰੀ ਲੈਣ ਲੱਗੇ ਸੌਂ ਗਿਆ ਆਹਲਾ ਡਰਿੰਕ ਜਿਹਾ ਵਾ ਜਿਹੜਾ ਡਾਕਟਰ ਨੇ ਕਿਹਾ ਸੀਗਾ ਵੀ ਆਹਲਾ ਬੱਚੇ ਨੂੰ ਪਿਲਾ ਦਿਓ ਇਹਦੇ ਵਿੱਚ 5 ਵਾਈਟਲ ਇਲੈਕਟ੍ਰੋਲਾਈਟਸ ਨੇ ਸੋਡੀਅਮ ਪੋਟਾਸ਼ੀਅਮ ਮੈਗਨੀਸ਼ੀਅਮ ਕੈਲਸ਼ੀਅਮ ਕਲੋਰਾਈਡ ਸੋ ਉਹ ਕਹਿੰਦਾ ਜੇ ਇਹ ਜਮਾਂ ਹੀ ਨਹੀਂ ਖਾਧਾ ਪੀਤਾ ਹੈਗਾ ਫਿਰ ਇਹਦੇ ਕੱਲ੍ਹ ਨੂੰ ਡ੍ਰਿਪ ਲੱਗੂਗੀ ਉਹਨਾਂ ਨੇ ਜਿਹੜੀ ਉਹ ਲੋਸ਼ਨ ਜਿਹਾ ਦਿੱਤਾ ਸੀਗਾ ਵੀ ਇਹਦੇ ਮੂੰਹ ਦੇ ਵਿੱਚ ਕਰੀਮ ਜੀ ਲਾ ਰਿਹੋ ਉਦੋਂ ਬਾਅਦ ਮੂੰਹ ਸੁੰਨ ਹੋ ਜਾਂਦਾ ਵਾ ਅਤੇ ਖਾ ਸਕਦਾ ਵਾ ਪਰ ਆਈ ਥਿੰਕ ਇਹਦਾ ਗਲਾ ਇੰਨਾ ਖਰਾਬ ਇਹਨੇ ਖਾਧਾ ਨਹੀਂ ਹੈਗਾ ਹਾਲੇ ਵੀ ਕੁਛ ਇਹਨੂੰ ਸਾਰਾ ਕੁਛ ਟਰਾਈ ਕਰ ਲਿਆ ਸੀ ਮਿਲਕ ਕੇਕ ਵੀ ਦਿੱਤਾ ਡੈਡਾ ਨੇ ਸਾਰਾ ਕੁਛ ਜਿਹੜਾ ਇਹਦਾ ਪਸੰਦੀਦਾਰ ਆ ਪਰ ਇੰਨਾ ਸ਼ੁਕਰ ਆ ਵੀ ਚਲੋ ਘੱਟੋ ਘੱਟ ਆ ਡਰਿੰਕ ਜਿਹਾ ਪੀ ਜਾਂਦਾ ਵਾ ਇਹਦੇ ਨਾਲ ਕੀ ਆ ਫਲਿਊਡ ਬੱਚੇ ਦੇ ਅੰਦਰ ਵਧੀਆ ਖਾਣ ਪੀਣ ਦਾ ਚਲੋ ਫਿਰ ਵੀ ਸਰ ਜਾਂਦਾ ਆਪਣੀ ਬਾਡੀ ਦੇ ਵਿੱਚ ਫੈਟ ਸਟੋਰ ਹੁੰਦੀ ਆ ਹੈ ਨਾ ਮੁੰਡਿਆ ਗੱਲ ਇੱਦਾਂ ਹੀ ਆ ਨਾ ਆਏ ਪਾਰੀ ਕਰ ਦਿਓ ਡੈਡਾ ਨਾ ਸਤਿ ਸ਼੍ਰੀ ਅਕਾਲ ਬੁਲਾਉਂਦਾ ਤੁਹਾਨੂੰ ਸਾਰਿਆਂ ਨੂੰ ਇਹ ਅਤੇ ਅਸੀਂ ਕੱਲ੍ਹ ਸਾਰੇ ਘਰ ਦੇ ਮੋਸਟਲੀ ਰਾਤ ਨੂੰ ਜਾਗਦੇ ਰਹੇ ਕਦੇ ਇਹਨੂੰ ਮੋਟਰਸਾਈਕਲ 'ਤੇ ਬਿਠਾਉਂਦੇ ਸੀਗੇ ਗੱਡੀ ਵੀ ਔਨ ਕਰਕੇ ਗੱਡੀ 'ਚ ਬਿਠਾਇਆ ਫਿਰ ਗੱਡੀ ਜਿੰਨੀ ਦੇਰ ਰਹਿੰਦਾ ਸੀ ਖੁਸ਼ ਰਹਿੰਦਾ ਸੀਗਾ ਸੋ ਇੱਦਾਂ ਹੀ ਸਾਡੀ ਸਾਰੀ ਰਾਤ ਨਿਕਲੀ ਹੈ ਨਾ ਇਸ ਕਰਕੇ ਅੱਧੇ ਜਣਿਆਂ ਦੇ ਤਾਂ ਸਿਰ ਦੁਖਦੇ ਆ ਮੈਂ ਵੀ ਸੌਂ ਕੇ ਜੀ ਉੱਠਿਆ ਸੀਗਾ ਸੋ ਆਹ ਡਰਿੰਕ ਮੈਂ ਹੁਣ ਮਨਰਾਜ ਨੂੰ ਮਨਰਾਜ ਦਰਾਹੀ ਆ ਮੈਂ ਕਿਹਾ ਇੱਕ ਦੋ ਹੋਰ ਲਿਆਈ ਰਾਤ ਨੂੰ ਪੀ ਲੂਗਾ ਹੈ ਨਾ ਬੇਬੀ ਸ਼ਾਰਕ ਡੂ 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 ਬੇਬੀ ਸ਼ਾਰਕ ਡੂ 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 ਬੇਬੀ ਸ਼ਾਰਕ
ਸਾਡੀ ਬੇਬੀ ਸ਼ਾਰਕ ਬਿਮਾਰ ਹੋ ਗਈ ਹੈ ਨਾ ਬੇਬੀ ਸ਼ਾਰਕ ਡੂ ਡੂ ਆਹਲੇ ਦੋ ਪੈਕੇਜ ਵੀ ਆਏ ਪਏ ਨੇ ਮੈਂ ਆਰਡਰ ਕੀਤੇ ਸੀਗੇ ਇੰਨੀਆਂ ਚੀਜ਼ਾਂ ਆਰਡਰ ਕੀਤੀਆਂ ਪਈਆਂ ਨੇ ਟੁੱਟਵੀਆਂ ਟੁੱਟਵੀਆਂ ਆਉਂਦੇ ਨੇ ਡੈਡੀ ਗੁੱਸੇ ਹੋ ਜਾਂਦੇ ਡੈਡੀ ਕਹਿੰਦੇ ਮੈਨੂੰ ਗੇਟ ਤੱਕ ਤੁਰ ਕੇ ਜਾਣਾ ਪੈਂਦਾ ਫਿਰ ਕੈਸ਼ ਮੈਂ ਕੈਸ਼ ਔਨ ਡਿਲੀਵਰੀ ਕੀਤੀ ਹੋਈ ਹੈ ਜੀ ਮੈਨੂੰ ਕਿਤੇ ਕਹਿੰਦੇ ਕਹਿੰਦਾ ਕੈਸ਼ ਔਨ ਡਿਲੀਵਰੀ ਕਰ ਦੇ ਮੈਨੂੰ ਲੱਗਦਾ ਸਹੀ ਚੀਜ਼ ਆ ਪਰ ਪਤਾ ਨਹੀਂ ਹੁਣ ਵਾਰ ਵਾਰ ਟੁੱਟਵੇਂ 'ਚ ਪੈਸੇ ਕੱਢੋ ਕਿਉਂਕਿ ਮੈਂ ਘਰੇ ਨਹੀਂ ਹੁੰਦਾ ਜੇ ਮੈਂ ਘਰੇ ਮੈਂ ਤਾਂ ਗੱਲ ਹੋਊਗਾ ਆਹ ਅਤੇ ਇਹਦੇ ਵਿੱਚ ਨਿਕਲੇ ਨੇ ਜੀ ਆਹ ਦੋ ਕੰਘੇ ਜਿਹੜੇ ਗੋਲ ਜਿਹੇ ਹੁੰਦੇ ਆ ਮੈਂ ਜਦੋਂ ਇਹਨੂੰ ਖੋਲ ਰਿਹਾ ਸੀਗਾ ਮੈਨੂੰ ਪਤਾ ਕੀ ਸੀ ਮੈਂ ਮਾਊਸ ਪੈਡ ਇਹ ਔਡਰ ਕੀਤਾ ਹੋਇਆ ਵਾ ਕੀਬੋਰਡ ਪੈਡ ਜਿਹਾ ਅਤੇ ਜਿਹੜਾ ਲੈਪਟੋਪ ਦਾ ਪੈਡ ਹੁੰਦਾ ਸੋਰੀ ਮੈਨੂੰ ਆਇਆ ਸੀ ਇਹਦੇ ਵਿੱਚ ਉਹ ਹੋ ਗਿਆ ਇਹਦੇ ਵਿੱਚ ਦੋ ਕੰਘੇ ਨਿਕਲੇ ਮੈਂ ਪੜ੍ਹਿਆ ਨਹੀਂ ਅਤੇ ਇਹਦੇ ਵਿੱਚ ਮੈਨੂੰ ਪਤਾ ਵੀ ਕੀ ਆ ਇਹ ਵੀ ਖੋਲ ਲੈਂਦੇ ਹਾਂ ਆਪਾਂ ਮਨਰਾਜ ਨਾਲ ਕਾਫ਼ੀ ਵਾਲਾਂ ਦੇ ਉੱਤੇ ਡਰਾਇਰ ਫੇਰਦਾ ਹੁੰਦਾ ਵਾ ਸੋ ਮੈਂ ਉਹਦੇ ਵਾਸਤੇ ਅਤੇ ਮੇਰੇ ਵਾਸਤੇ ਵੀ ਪ੍ਰੀ ਸਟਾਈਲਿੰਗ ਹੀਟ ਪ੍ਰੋਟੈਕਸ਼ਨ ਮੋਇਸਚਰਾਈਜ਼ਿੰਗ ਹੇਅਰ ਸੀਰਮ ਹੈ ਕੋਈ ਤਾਂ ਮੈਂ ਔਡਰ ਕੀਤਾ ਸੀਗਾ ਮੈਂ ਕਿਹਾ ਚਲੋ ਉਹ ਫਿਰ ਉਹ ਵਾਲਾਂ ਦਾ ਲੌਂਗ ਟਰਮ ਦੇ ਵਿੱਚ ਉਹ ਵਾਲਾਂ ਨੂੰ ਪ੍ਰੋਟੈਕਟ ਨਹੀਂ ਕਰਦੀ ਉਹ ਚੀਜ਼ ਮੈਂ ਕਿਹਾ ਚਲੋ ਇਹੋ ਜਿਹਾ ਕੁਛ ਮੰਗਾ ਲੈਂਦੇ ਹਾਂ ਮੈਂ ਤਾਂ ਘੱਟ ਵਰਤਦਾ ਮਨਰਾਜ ਵਰਤ ਲੱਗੂਗਾ ਅੱਜ ਇਹ ਕਿਚਨ ਦੇ ਵਿੱਚ ਚੰਗੇ ਵਾਸਤੇ ਬਹੁਤ ਚੀਜ਼ਾਂ ਬਣ ਚੁੱਕੀਆਂ ਨੇ ਹੁਣ ਤੱਕ ਪਰ ਮੇਰਾ ਪੁੱਤ ਕੁਛ ਨਹੀਂ ਕਰ ਰਿਹਾ ਹਾਂਜੀ ਮੈਨੂੰ ਕਰਦਾ ਸੀ ਤੇਰੀ ਫਿਰ ਤਪਦੀ ਲੱਗ ਜਾਵੇ ਤਾਂ ਤੇਰੇ ਵਾਸਤੇ ਮੈਂ ਲੈ ਕੇ ਆਉਣਾ ਟਰੱਸਟ ਫੋਲ ਨਾ ਕਰਿਆ ਕਰ ਤੇਰੇ ਵਾਸਤੇ ਮੈਂ ਲੈ ਕੇ ਆਉਣਾ ਠੀਕ ਆ ਡਰਿੰਕ ਮੈਂ ਕਹਿੰਦਾ ਤੁਹਾਨੂੰ ਮਨਰਾਜ ਦੀ ਵੇਟ ਕਰਨੀ ਹੈ ਮੈਂ ਹੀ ਲੈ ਆਉਣਾ ਠੀਕ ਆ ਮਨਰਾਜ ਵੀ ਆ ਗਿਆ ਮੈਂ ਡਰਿੰਕ ਵਗੈਰਾ ਲਿਆਂਦਾ ਤੇ ਲੈ ਕੇ ਆਈਏ ਟੌਫੀਆਂ ਲਿਆਂਦੀਆਂ ਕੀ ਫਾਇਦਾ ਤੇਰਾ ਯਾਰ ਫਿਰ ਮੈਂ ਚੱਲਿਆ ਹੀ ਸੀਗਾ ਮੈਂ ਇੱਧਰੋਂ ਕੱਪੜੇ ਪਾ ਕੇ ਬਾਹਰ ਆਇਆ ਮਨਰਾਜ ਆ ਗਿਆ ਉਹ ਚਾਚੂ ਆ ਗਏ ਆਹ ਬੁਲਟ ਕਿਹਦਾ ਵਾ ਬੁਲਟ ਤਾਂ ਬਿਠਾ ਦੇ ਮਨਰਾਜ ਇਹਨੂੰ ਫਿਰ ਸਲਾਂਸਰ ਤਾਂ ਕਿਵੇਂ ਲੱਗ ਜੂਗਾ ਗਰਮ ਚੱਲੀਏ ਫਿਰ ਆਪਾਂ ਜਾਂ ਫਿਰ ਲੈ ਆਉਂਦੇ ਹਾਂ ਸਮਾਨ ਮਨਰਾਜ ਦੇ ਪੇਪਰ ਵੀ ਹੋਣੇ ਵਾਲੇ ਨੇ ਸਾਰੇ ਇਹਨੂੰ ਬੈਸਟ ਵਿਸ਼ਿਸ ਦਿਓ ਤਿਆਰੀ ਬਹੁਤ ਸਾਨੂੰ ਰੋਜ਼ ਹਟਾਉਣਾ ਪੈਂਦਾ ਕਾਪੀਆਂ ਤੋਂ ਆਪਣੇ ਸਕੂਲ ਚ ਨੀ ਹੋਣਾ ਸੈਂਟਰ ਇਕੱਠਾ ਕਰਤਾ ਨਾ ਹੋਰ ਵੀ ਪੰਗਾ ਪੈ ਗਿਆ ਵੈਸੇ ਮਾਸਕ ਪਹਿਨ ਕੇ ਪੇਪਰ ਕਰਨਾ ਜਿਹੜਾ ਵੀ ਨਕਲ ਲਈ ਪੁੱਛੋ ਗਲਾਬਸ ਵੀ ਹੈ ਗਲਵਸ ਪਾ ਕੇ ਕਿੰਨਾ ਔਖਾ ਪੇਪਰ ਲਿਖਣਾ ਚਲੋ ਲਿਖਣਾ ਤਾਂ ਕੀ ਹੁੰਦਾ ਜਿਨ੍ਹਾਂ ਨੇ ਲਿਖਣਾ ਹੀ ਨਹੀਂ ਉਹਨਾਂ ਨੂੰ ਔਖਾ ਇਹ ਤਾਂ ਹੈਗਾ ਚੱਲ ਚੱਲੀਏ ਫਿਰ ਆ ਹੁਣੇ ਮਨਰਾਜ ਰੈਡੀ ਸੀ ਨਾ ਮੇਰੇ ਨਾਲ ਜਾਣ ਨੂੰ ਕੈਮਰੇ 'ਚ ਹੁਣ ਮੁੱਕਰ ਗਿਆ ਕਹਿੰਦਾ ਮੈਂ ਤਾਂ ਮਿੱਤਰ ਨਾਲ ਜਾਣਾ ਹੁਣ ਇਹਨੇ ਕਿੱਥੇ ਜਾਣਾ ਇਹ ਪਤਾ ਕਰਨਾ ਪੈਣਾ ਹੈ ਮਨਰਾਜ ਜੀ ਮੈਂ ਉੱਥੇ ਜਾਣਾ ਮੈਂ ਤੁਸੀਂ ਕੀ ਜਾਣਾ ਪ੍ਰੋਜੈਕਟ ਕੋਈ ਹੋਰ ਲੱਗਦਾ ਮੈਨੂੰ ਨਹੀਂ ਡਸਟ ਬਹੁਤ ਆ ਬਾਹਰ ਕੀ ਕਰਨਾ ਦਸ ਵਾਰ ਨਾ ਖੰਗ ਹੋਈ ਪਈ ਆ ਇਹਨੇ ਜਾਣਾ ਪਰ ਉਹਨੇ ਮੇਰੇ ਨਾਲ ਨਹੀਂ ਜਾ ਰਿਹਾ ਕੰਮ ਵੀ ਇਹਨੇ ਉਹੀ ਕਰਨ ਜਾਣਾ ਮਾਸਕ ਲੈਣਾ ਵੀ ਚੱਕਰ ਕੀ ਹੋ ਸਕਦਾ ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਹੈ ਮਹਾਰਾਜ ਉਹ ਪੀ ਗਿਆ ਇਹਦੇ ਵਾਕ ਦਾ ਡਰਿੰਕ ਆਏ ਹਾਏ ਵਧੀਆ ਨਵਾਂ ਟੇਸਟ ਆ ਹੈ ਨਾ ਔਰੇਂਜ ਆ ਹੁਣ ਮਨਰਾਜ ਲੈ ਕੇ ਦੇਊਗਾ ਜਾ ਬਈ ਵਾਗੇ ਜਾ ਇੱਦੋਂ ਪਹਿਲਾਂ ਸਟੋਰ ਬੰਦ ਹੋਇਆ ਟੌਫੀਆਂ ਵੀ ਲੈ ਕੇ ਦੇਣੀਆਂ ਨੇ ਇੱਕ ਜੈਲੀ ਵਾਲੀਆਂ ਹਾਂਜੀ ਪੈਸੇ ਦੇਵੋ ਦਿੱਤੇ ਤਾਂ ਹੈਗੇ ਆ ਉਹ ਮੈਂ ਆਪਦਾ ਵੀ ਲੈਣਾ ਉਹ ਕਿੱਥੇ ਚੱਲਦੇ ਆ ਇਹ ਪੈਸੇ ਇਹ ਮੈਂ ਨਾਲ ਹੀ ਜਾਣਾ ਵਾ ਇਹ ਲੈ ਕੇ ਨਹੀਂ ਜਾਂਦਾ ਯਾਰ ਇਹ ਕਹਿੰਦਾ ਮੈਂ ਆੜੀ ਨਾਲ ਜਾਣਾ ਆਹ ਗੱਲਾਂ ਹੋ ਗਈਆਂ ਹੁਣ ਹੁਣ ਮੈਂ ਉਹਨੂੰ ਕਿਹਾ ਹੋਇਆ ਹੁਣ ਆਹ ਗੱਲਾਂ ਹੋ ਗਈਆਂ ਆਹ ਗੱਲਾਂ ਹੋ ਗਈਆਂ ਤੇ ਬਾਕੀ ਤਾਂ ਠੀਕ ਹੈ ਚਲੋ ਆਪਾਂ ਨੂੰ ਬੁਖਾਰ ਚੜ੍ਹ ਜੇ ਉਹ ਤਾਂ ਸਰ ਜਾਂਦਾ ਵਾ ਪਰ ਜਵਾਕ ਨੂੰ ਚੜ੍ਹ ਜੇ ਬਾਹਲਾ ਔਖਾ ਮੈਂ ਹਜੇ ਤੱਕ ਸਾਰੇ ਘਰਦਿਆਂ ਦੇ ਮੂੰਹ 'ਚੋਂ ਇਹ ਸੁਣਦਾ ਇੱਕ ਵਾਰੀ ਵੀ ਇਹਦੀ ਥਾਂ 'ਤੇ ਮੈਨੂੰ ਬੁਖਾਰ ਚੜ੍ਹ ਜਾਂਦਾ ਮੈਨੂੰ ਬੁਖਾਰ ਚੜ੍ਹ ਜਾਂਦਾ ਹੈ ਸੋ ਜਵਾਕ ਦਾ ਬੁਖਾਰ ਚੜ੍ਹਦਾ ਔਖਾ ਜੀ ਉਹ ਬੋਲ ਕੇ ਦੱਸ ਵੀ ਨਹੀਂ ਸਕਦਾ ਹੈਗਾ ਅੰਗਦ ਤੱਕ ਕੀ ਦੁਖਦਾ ਵਾ ਜਿਹੜੇ ਦੂਜੇ ਡਾਕਟਰ ਕੋਲ ਅਸੀਂ ਗਏ ਸੀਗੇ ਆਈ ਥਿੰਕ ਉਹਦੀ ਮਾੜੀ ਜਿਹੀ ਮਿਸਟੇਕ ਰਹੀ ਉਹਨੇ ਅੰਗਦ ਨੂੰ ਪ੍ਰੋਪਰਲੀ ਐਗਜ਼ਾਮਿਨ ਨਹੀਂ ਕੀਤਾ ਹੈਗਾ ਕਿਉਂਕਿ ਉਹਨਾਂ ਨੇ ਸ਼ੀਟ ਜੀ ਲਾਈ ਹੋਈ ਆ ਪਲਾਸਟਿਕ ਸ਼ੀਟ ਉਹਨਾਂ ਨੇ ਸਾਤੋਂ ਪੁੱਛਿਆ ਅਸੀਂ ਉਹਨਾਂ ਨੂੰ ਦੱਸਤਾ ਵੀ ਇਹਦਾ ਟੈਂਪਰੇਚਰ ਇੱਦਾਂ ਵਧੀਆ ਤਾਂ ਉਹਨਾਂ ਨੇ ਉਹ ਹਿਸਾਬ ਨਾਲ ਦਵਾਈ ਦਿੱਤੀ ਪਰ ਉਹਨਾਂ ਨੇ ਦੇਖਿਆ ਨਹੀਂ ਹੈਗਾ ਇਹਨੂੰ ਜਿਵੇਂ ਤੀਜੇ ਡਾਕਟਰ ਨੇ ਹੁਣ ਦੇਖਿਆ ਕਹਿੰਦੇ ਇਹਦੇ ਮੂੰਹ ਦੇ ਵਿੱਚ ਛਾਲੇ ਨੇ ਆਹ ਉਰੇ ਗਲਾ ਦੁਖ ਰਿਹਾ ਵਾ ਨਹੀਂ ਕੱਲ੍ਹ ਜੇ ਉਹ ਦਵਾਈ ਦੇਣ ਦੇ ਤਾਂ ਮਾੜਾ ਮੋਟਾ ਫਰਕ ਪੈਣਾ ਸੀਗਾ ਹੁਣ ਹਾਲੇ ਵੀ ਅੰਗਦ ਕੁਛ ਖਾ ਨਹੀਂ ਰਿਹਾ ਸਿਰਫ ਲਿਕੁਇਡ ਪੀ ਰਿਹਾ ਬਟ ਅਸੀਂ ਖੁਸ਼ ਹਾਂ ਕਿਉਂਕਿ ਉਹਦਾ ਮੂਡ ਨਹੀਂ ਇਫੈਕਟ ਹੋ ਰਿਹਾ ਆਪਣਾ ਚਿੱਲ ਕਰ ਰਿਹਾ ਵਾ ਫਨ ਕਰ ਰਿਹਾ ਵਾ ਬੇਬੀ ਸ਼ਾਕ ਡੂ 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 ਬੇਬੀ ਸ਼ਾਕ ਡੂ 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 ਬੇਬੀ ਸ਼ਾਕ ਡੂ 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 ਬੇਬੀ ਸ਼ਾਕ ਮਾਮਾ ਸ਼ਾਕ ਡੂ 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 ਮਾਮਾ ਸ਼ਾਕ ਡੂ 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 ਮਾਮਾ ਸ਼ਾਕ ਜੈ ਮਾਮਾ ਮੈਂ ਸ਼ਾਰ ਨੂੰ ਗਾ ਕੇ ਦਿਖਾਵਾਂ
मामा सार्क डू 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 मामा सार्क डू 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 मैं हंसना नहीं चाहूंगा मैं हंसना नहीं चाहूंगा तेरी शर्ट के तेरी शर्ट के तेरी शर्ट केड़ी है हॉलिस्टर शर्ट हां जी मैं सॉन्ग खा तो मैं कैसी छाल के चुड़ बोल देने मैं शार्क के आसी शार्क शार्क किन्ने से एम्फेसिस दे के कह रही है ओदे ते एम्फेसिस क्या एम्फेसिस क्या हनीप्रीत की जी एम्फेसिस ਮੈਨੂੰ ਤਾਂ ਕੋਈ ਐਕਸਪਲੇਨ ਕਰਨ ਦੀ ਲੋੜ ਨਹੀਂ ਇੰਨਾ ਵਧੀਆ ਲੱਗਾ ਜਦ ਤੂੰ ਕਹਿੰਦੀ ਨਾ ਮੈਨੂੰ ਮੇਰੇ ਦਿਲ ਖੁਸ਼ ਹੋ ਜਾਂਦਾ ਤੁਸੀਂ ਜਾਣ ਜਾਣ ਕੇ ਕਈ ਵਾਰ ਤਾਂ ਚਾਚੀ ਮੈਂ ਕਲਚਰ ਯਾਦ ਆ ਜਾਂਦਾ ਮੈਂ ਲੈਣ ਚੱਲਿਆ ਟੋਫੀਆਂ ਮੈਂ ਦੁਕਾਨ ਤੇ ਸ਼ਾਇਦ ਹੋਣਗੀਆਂ ਤੇ ਮੈਂ ਗੋਲੀਆਂ ਪੀਆਂ ਨੇ ਉਹ ਵਾਲੀਆਂ ਨਹੀਂ ਹੋਣੀਆਂ ਜੈਲੀ ਵਾਲੀਆਂ ਸ਼ਾਇਦ ਦੁੱਧ ਲੈ ਗਿਆ ਡਿਬੇਟ ਆਪੇ ਖਤਮ ਹੋ ਜੂ ਨਾਲੇ ਇਹ ਤਾਂ ਡਿਬੇਟ ਨੀ ਯਾਰ ਇਹ ਤਾਂ ਕੁੱਤਾ ਲਈ ਜਾਂਦਾ ਇੱਕ ਨੇ ਕਹਿੰਦਾ ਦੋ ਨੇ ਕਹਿੰਦਾ ਤਿੰਨ ਨੇ ਕਹਿੰਦਾ ਤੂੰ ਚੌਥੀ ਜਗ੍ਹਾ ਉਹਨੇ ਛੱਡੇ ਦਿੱਤਾ ਇਹ ਤਾਂ ਲੇਲੇ ਵਾਲੀ ਹੁਣ ਪੂਰੂ ਦਾ ਦਬਦਬਾ ਘਟ ਗਿਆ ਪੂਰੂ ਸਵੇਰੇ ਆਉਂਦਾ ਹੁੰਦਾ ਵਾ ਦੁੱਧ ਪੀਣ ਪੂਰੂ ਨਾਲ ਹੀ ਲਾਈ ਆਉਂਦੇ ਆ ਡੈਡੀ ਕਿੰਨਾ ਚਿੱਟਾ ਹੋ ਗਿਆ ਪਹਿਲਾਂ ਤਾਂ ਪੂਰੇ ਜੇ ਰੰਗ ਆਈ ਸੀ ਪੂਰੂ ਚਿੱਟਾ ਹੀ ਸੀਗਾ ਅੱਛਾ ਕਿੰਨਾ ਚਿੱਟਾ ਹੋ ਗਿਆ ਪੂਰੂ ਥੋੜਾ ਜਿਹਾ ਉਹ ਵੀ ਹੋਇਆ ਮੈਨੂੰ ਗੁੱਸੇ 'ਚ ਲੱਗਦਾ ਇਹਨੂੰ ਅੱਜ ਕੱਲ੍ਹ ਰੋਟੀ ਘੱਟ ਪੈਂਦੀ ਆ ਦੁੱਧ ਪੀਊਗਾ ਰੋਟੀ ਦਾ ਰੋਟੀ ਦਾ ਘੱਟ ਸ਼ੌਂਕੀ ਆ ਪਾ ਦੇ ਆ ਦੇਖੀ ਦੇਖੀ ਅੰਗਦ ਨੂੰ ਫੜ ਤੂੰ ਦੇਖੀ ਉਹ ਦੇਖੋ ਉਹਦੇ ਉਹਦੇ ਅਗਰੈਸਿਵ ਹੋ ਗਈ ਵੀ ਪੂਰੂ ਆ ਗਿਆ ਇਹਨੂੰ ਇੱਥੇ ਆ ਕੇ ਇੰਨਾ ਕੰਫੀਡੈਂਸ ਹੋ ਜਾਂਦਾ ਪੂਰੂ ਨੂੰ ਵੀ ਇਹ ਸਾਰੇ ਮੇਰੀ ਸਪੋਰਟ ਕਰਦੇ ਨੇ ਹਾਂ ਪੂਰੂ ਅੰਦਰ ਵੜ ਕੇ ਦੇਖ ਲਓ ਉਹਦੇ ਤੇ ਰੋਬ ਰੱਖਦਾ ਉਹ ਘਰੇ ਗੁੱਸੇ ਹੁੰਦੀ ਆ ਘਾਰਿਆ ਵੀ ਮੇਰਾ ਅੰਗਦ ਨੂੰ ਲੈ ਜਾ ਮੈਨੂੰ ਲੱਗਦਾ ਲੜ ਲੋੜ ਨਾ ਪੈਣ ਇਹਨਾਂ ਦਾ ਕੁਝ ਨਹੀਂ ਪਤਾ ਚਲੋ ਬਣਦੀ ਇਹਨਾਂ 'ਚ ਹੁਣ ਘੱਟ ਹੀ ਆ ਆਪਸੀ ਤਕਰਾਰ ਚੱਲ ਰਿਹਾ ਉਹ ਦੇਖੋ ਡੈਡੀ ਨਾਲ ਹੀ ਜਾ ਰਿਹਾ ਪੂਰੂ ਨਹੀਂ ਪੂਰੂ ਆ ਇਦਾਂ ਨਹੀਂ ਆ ਕਿ ਆਪਣਾ ਕੁੱਤਾ ਰੱਖਿਆ ਹੋਵੇ ਮੈਂ ਪਹਿਲਾਂ ਵੀ ਦੱਸਦਾ ਹਾਂ ਨਾ ਰੋਬ ਜਮਾਉਂਦਾ ਨਾ ਇਹ ਤਾਂ ਐਵੇਂ ਕਿਉਂ ਕਰਦਾ ਬਸ ਆਪਣੇ ਘਰ ਦੇ ਆਉਂਦਾ ਮੇਰਾ ਵੱਧ ਪਿਆਰ ਹੁੰਦਾ ਉਹਦੇ ਮੈਂ ਬਹੁਤ ਮੇਰੀ ਗੱਲ ਸੁਣ ਜੇ ਤੂੰ ਪਿਆਰ ਕਰਦਾ ਉਹ ਡਾਂਟ ਵੀ ਸੁਣਦਾ ਡਾਂਟ ਤਾਂ ਸੁਕੜੀ ਗੱਲ ਤੋਂ ਪੈਂਦੀ ਆ ਕਿਹੜੀ ਗੱਲ ਅੰਦਰ ਅੰਦਰ ਆ ਜਾਂਦਾ ਜਦੋਂ ਵੱਧ ਲੋ ਹਾਂਜੀ ਜਿਹੜਾ ਤੁਸੀਂ ਦੁੱਧ ਪਾ ਦਿੰਦੇ ਹੋ ਡੈਡੀ ਉਹ ਪਾਉਂਦੇ ਆ ਵੀ ਪੂਰੂ ਨੂੰ ਦੁੱਧ ਇਹ ਤਾਂ ਪੱਕੀ ਗੱਲ ਆ ਇਹ 'ਚ ਕੋਈ ਸ਼ੱਕ ਨਹੀਂ ਚਲੋ ਘਰ ਇੰਜੋਏ ਇਹਨਾਂ ਦਾ ਵੀ ਡਿਫਰੈਂਟ ਸਟਾਈਲ ਆ ਦੁੱਧ ਪੀਣ ਦਾ ਪੂਰੂ ਨੂੰ 2 ਸਾਲ ਤਾਂ ਮੈਨੂੰ ਹੋ ਗਏ ਦੇਖਦੀ ਇਹਨੂੰ ਕਿੰਨਾ ਕੁ ਟਾਈਮ ਦਾ ਆਉਂਦਾ ਇਹ ਪੁੱਤਰ ਆਪਣਾ ਤਹਿਸੀਲ 'ਚ ਰੱਖਿਆ ਹੋਇਆ ਮੈਂ ਸਵੇਰੇ ਦਾ ਡੇਟ ਆਫ ਬਰਥ ਕੱਢ ਕੇ ਲਿਆ ਕੇ ਦਊਂਗਾ ਉਦੋਂ 6 ਮਹੀਨੇ ਬਾਅਦ ਆਉਣ ਲੱਗੇ ਇਹ ਦੇਖ ਲਾ ਕੁੱਤਾ ਪੀਂਦਾ ਇਹਨੇ ਜਿਹੜਾ ਆਲੇ ਦੁਆਲੇ ਡੁੱਲਿਆ ਹੋਇਆ ਉਹ ਵੀ ਪਿੱਛਾ ਕੇ ਜਾਣਾ ਮਾਲਕ ਵਰਗਾ ਸਿਆਣਾ ਦੇਖ ਤੈਨੂੰ ਭੂਰੂ ਵਧੀਆ ਦੁੱਧ ਪੀਂਦਾ ਤੂੰ ਪੀ ਨਹੀਂ ਰਿਹਾ ਅੱਜ ਕੱਲ੍ਹ ਕੁਛ ਨਾਲੇ ਆਪਾਂ ਹੱਡੀ ਰੋੜੀ ਬਾਹਰ ਬੈਠੇ ਆ ਵੀ ਕਦੋਂ ਜਾਂਦਾ ਕਦੋਂ ਨਹੀਂ